بسم الله الرحمن الرحيم. يا صاحب زمان أدركني، يا صاحب زمان أدركني، باروين دنام تسلوى سلوات تو ہی بھڑے پہ بیٹھے ہو اونچے بات نہ سلوات کرو نعرہ تکبیر نعرہ تکبیر علی دے خالق دا نام سارے باوازے بلند گنو نعرہ تکبیر نعرہ رسالت نعرہ رسالت نعرہ حیدری سارے ہاتھ بلند کر کے حیدری خالق جس کو اوج کمال دیتا ہے خالق جس کو اوج کمال دیتا ہے اس کو علی و بدول کی چوکھٹ میں ڈال دیتا ہے مہربانی وطن والے میں ڈرپ لمامنی ہے ذرا خاصی آئی ای واسطے میں کہ ٹائم ہے تو چنگا نہ تو میری حاضری تھی گئی جو علی رضا دی برسی ہے تے میرا ایک گھر ہے میرا وطن ہے میرے سائیں میرے سردار علی حسن ہیں تے بہرحال میں اپنا ذاکراں دا عزیزاں دا بھراواں دا بزرگاں دا ہی شکریہ ادا کردا کیونکہ میرا وطن ہے میرا گھر ہے بہت سارے مہمان آئے بیٹھے ہیں اپنے رنگ بیان کرے سن جیویں جیویں مدینے والا عطا کیتے پانچ سات منٹ دی ڈیوٹی دیونی ہے ہوں اڑ سوئیں تنوے بیٹھے بیٹھے سارے سوئیں ہو میں کو نام دا ہی پتا ہے ذات دا ہی پتا ہے تو میں جو تر تر نیک ہوئی سہی تو میں کو داد نہ لو میں کو دکھ تو پہنچتی یہ گال ہے کہ نہیں میری ہر چہرے تے نگاہ ہے نظر بھرائیویں گا دینا خالق جس کو اوج کمال دیتا ہے اس کو علی و بطول کی چوکھٹ میں ڈال دیتا ہے پرکھ نہ ہو جس کو کہو یا علی مدد یہ وہ نام ہے جو شجرے کنگال دیتا ہے بسم اللہ 53 منٹ تو بعد ماں زلجنہ تو پوچھا ہے میں نے پتر کو کت رہا ہے شاباش شاباش میری ہر چہرے تے نگاہ ہے لکھ دفعہ میں صدقے بسم اللہ کرا بسم اللہ کرا 53 منٹ تو بعد ہم لنگاؤں 53 منٹ تو بعد دوئے ہاتھ پاسے تے رکھے کھڑی آئی پاسے تو ہاتھ چاہ کے زلجنہ دی واگ پکڑیے سی آج یہ میں تے کو جھولی چی چاؤ کھوایا ہے میرے بچڑے کو کت لہایا ہے گوشت دا دل نہیں ہوئی مجلسی سننا ہوئی
ਸਾਜਨਾ ਵੀ ਗੁਰਬਤ ਨੇ 53 ਮਿੰਟ ਤੋਂ ਬਾਅਦ ਬਸ਼ੀਰ ਜ਼ੁਰਜਨਾ ਡਿਠਾ ਕਰਮ ਰੇ ਤੇ ਪੇਸ਼ਾਨੀ ਰੱਖੀ ਪਏ ਧੀਮੇ ਰਹਿ ਜੇ ਨਾਰਾ ਦੇ ਮੈਂ ਕੋ ਨਾ ਮਾਰੋ ਮੈਂ ਕੋ ਅਕਬਰ ਦੀ ਮੌਤ ਖਾ ਗਈ ਨੌਕਰ ਅਮੋਰੀ ਸਾਹਿਬ ਮੈਂ ਕੋ ਨਾ ਮਾਰੋ ਮੈਂ ਕੋ ਅਕਬਰ ਦੀ ਮੌਤ ਖਾ ਗਈ ਜ਼ੁਲਜਨਾ ਜੰਗ ਕੀਤੀ ਹੈ 40 ਆਦਮੀ ਕੁਸੁਮ ਬੰਤਲ ਲਤਾੜਸ ਲਤਾੜ ਕੇ ਜ਼ੁਲਜਨਾ ਗੋਲੀ ਲਈ ਹੈ ਚਾੜਾ ਧੀ ਸਦੈਂ ਦੀ ਕਰੀ ਸਹੀ ਅਦਾ ਮੇਰੀ ਮੁੱਕ ਗਈ ਹੈ ਵੱਤ ਪਾਸਾ ਲਾਸ ਅਦੇ ਚਾੜਾ ਤੇ ਕੋ ਨਜਬ ਗਿਰ ਤੇ ਕੋ ਜੰਨਤ ਬਕੀ ਚ ਨਵਾ ਉਸਾਂ ਨਾਨੇ ਵਾਲੀ ਪੱਗ ਲਹਾ ਕੇ ਘੋੜ ਦੀ ਕੋਚ ਚ ਰੱਖੀ ਅਦੇ ਵੰਨ ਮੇਰੀ ਭੇਣ ਕੁੜੇਵੇ ਉਹ ਕੋ ਆਖੇ ਸਜਾਦ ਕੋ ਬਧੇਸੀ ਮੈਂ ਢੋਰ ਨਾ ਸਕਦਾ ਸ਼ਾਬਾਸ਼ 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 ਬਚੜੇ ਜੀਵ ਨੇ ਮੌਲਤ ਜੀ ਦੂਰ ਤੋਂ ਮਕਾਨ ਡਵਾਉਣਾ ਬੈਠੇ ਹੱਥ ਨਾ ਬਾਹ ਬਸ ਲੱਗ ਬੈਠੇ ਤੇ ਆਖੇ ਮੈਂ ਗਰੀਬ ਹਾਂ ਮੈਂ ਇੱਕ ਘੰਟੇ ਦਾ ਮਹਿਮਾਨ ਹਾਂ ਸ਼ਿਮਰ ਮੈਂ ਕੋ ਨਮਾਰ ਮੈਂ ਆਪੇ ਮਰ ਵੈਸਾ ਮੈਂ ਉਹ ਵੇਲੇ ਦਾ ਮਰ ਗਿਆ ਜਿਹੜੇ ਵੇਲੇ ਅਕਬਰ ਦੀ ਪਰਚੀ ਕੱਟੀ ਇਹ ਮੇਰੇ ਵਤਨ ਦੇ ਲੋਕ ਬੈਠੇ ਇਹ ਸੱਯਦ ਬੈਠੇ ਸੀ ਕਈ ਮਲਿਕ ਬੈਠੇ ਹੋ ਕਈ ਖਾਨ ਬੈਠੇ ਹੋ ਹੁਸੈਨ ਗੁਰਬਤ ਦਾ ਹੋਕਾ ਦਿੱਤਾ ਹੈ ਧੀ ਝਿਣਕਾਂ ਝਲੇਂਦੀ ਝੜਦੀ ਟੁਰਦੀ ਖੜਦੀ ਔਖੇ ਤੇ ਸੌਖੇ ਪਿਓ ਦੀ ਝੋਲੇ 'ਚ ਪਹੁੰਚ ਗਈ ਸਹੀ ਦਾਦਾ ਕਿਵੇਂ ਆਈ ਬੀਬੀਆਂ ਦੀ ਮਿੱਟੀ ਖਿੰਡਾਈਆਂ ਤਈਆ ਮੂੰਹ ਕਰਕੇ ਸਜਦਾ ਦੇ ਇਹਨੂੰ ਹੁਸੈਨ ਤਈਆ ਮੂੰਹ ਕੀਤਾ ਹੈ ਸ਼ਿਮਰ ਦੇ ਬੱਚੜੇ ਮਰਨ ਇਹ ਖੰਜਰ ਭਵਾ ਹੈ ਉਹ ਸ਼ਿਮਰ ਦੇ ਹੱਥਾਂ ਤੇ ਨਹੀਂ ਭੇਣ ਦੇ ਜਿਗਰ ਤੇ ਬਹੁਤ ਜੀਆ ਖਾਂ ਜੀਆ ਕਮਲ ਸਾਹਿਬ ਅਜੇ ਤੇਰੀ ਜੋਲੀ ਦੂਸਰੀ ਆਵਾਜ਼ ਕਹਿੰਦੀ ਹੈ ਸੈਯਦ ਅਦੇ ਨਜ਼ਦੀਕ ਨਾ ਹੋਏ ਮੈਂ ਕੋ ਧੀ ਮਿਲਣ ਆਈ ਬੈਠੀ ਅਤੇ ਔਖੇ ਵੇਲੇ ਧੀ ਕਿਉਂਕਿ ਉਸ ਨੇ ਅਜੇ ਤੇਰੀ ਔਲਾਦ ਕੋਈ ਨਹੀਂ ਜਿੱਦਾਂ ਤਿਉਂ ਅਤੇ ਦੁੱਖ ਬਣ ਵੰਜੇ ਧੀਆਂ ਕੋ ਸੱਦਾ ਨਹੀਂ ਵੈਂਦਾ ਆਪੇ ਆ ਵੈਂਦਾ ਸ਼ਾਬਾਸ਼ ਰੋਵਾਂ ਵਾਲਾ ਤੇਰੇ ਬਚੜੇ ਜੀਵਨ ਜ਼ਿੰਦਗੀ ਦਰਾਜ਼ ਹੋ ਗਈ ਸਹਿਣ ਤੇ ਕੋ ਰੰਗ ਲਾਵੇ ਮੌਲਾ ਦਾ ਜ਼ਵਾਰਾ ਹੱਥ ਵਧੀ ਕਣਾ ਜਨਾ ਕੁਰਬਾਨਾ ਕਰੇ ਜੇ ਉਲਮਾਵਾ ਤੂੰ ਜ਼ਿਬੇ ਦੀ ਤਰਤੀ ਪੁੱਛਦੇ ਹੋ ਉਲਮਾ ਜਨ ਪਾਣੀ ਪਿਵਾਏ ਜਿਤਨਾ ਵਸ ਲਗੀ ਜਿਨ ਤੂੰ ਛਪਾ ਕੇ ਜ਼ਿਬਾ ਕਰੇ ਮੈਂ ਕੁਸੈਨ ਦੀ ਚਾਦਰ ਦੀ ਕਸਮ ਹੈ ਸੱਤਾ ਕਦਮਤ ਧੀਰੇ ਦੀ ਰਹੀ ਸ਼ਿਵਰ ਖੁਦਾਰੀ ਹੈ ਸ਼ਾਬਾਸ਼ ਸ਼ਾਬ ਜੇ ਕੋ ਹਜ ਰਹੀ ਆਂਦੀ ਉਹ ਜ਼ਮੀਨ ਵਾਲੇ ਪਾਸੇ ਲੈ ਕੇ ਜਿਹਦਾ ਮੂੰਹ ਦੁਖਦਾ ਮੈਂ ਉਹਦਾ ਜ਼ਿੰਮੇਵਾਰ ਨਹੀਂ ਮੈਂ ਤੁਰਨ ਫਿਰਨ ਦਾ ਜ਼ਿੰਮੇਵਾਰ ਨਹੀਂ ਜਿਹੜਾ ਮੁਖਾਣੀ ਬਣ ਕੇ ਆਏ ਅੱਜ ਤੂੰ ਬਿਨ ਤੂੰ ਖਾਲੀ ਉੱਠ ਗਈ ਉਹ ਤੇ ਮੈਂ ਜ਼ਰੀ ਝੁੰਮੀ ਨਹੀਂ ਪਹਿਲੀ ਜ਼ਰਬ ਚੱਲੀਏ ਮਾਸੂਮਾ ਨੱਜਬ ਦਰੀ ਟੈਡਾ ਡਾਲੀ ਪੋਤਰੀ ਲੁੱਟੀ ਦੀ ਪਈ ਆਈ ਦੂਜੀ ਜ਼ਰਬ ਚੱਲੀ ਅਜੇ ਕੁਰਾਨ ਰੱਖ ਕੋਈ ਨਹੀਂ ਮਰੇਂਦਾ ਤੀਜੀ ਜ਼ਰਬ ਚੱਲੀਏ ਮਾਸੂਮਾ ਕਿਵੇਂ ਤੂੰ ਲੱਥੀ ਆਈ ਚੌਥੀ ਜ਼ਰਬ ਚੱਲੀਏ ਮਾਸੂਮਾ ਵਾਲ ਖੋਲੇ ਨਾ ਮਲਕ ਮਰਵੈਸ ਪੰਜਵੀਂ ਜ਼ਰਬ ਚੱਲੀਏ ਮਾਸੂਮਾ ਸਰ ਖਾਕ ਰਲਾਈ ਆਈ ਛੀਵੀਂ ਜ਼ਰਬ ਚੱਲੀਏ ਮਾਸੂਮਾ ਮਖਤਲ ਦਾ ਦੌੜੀਏ ਹੱਕਲ ਮਾਰ ਗਿਆ ਜੇ ਚਾਚਾ ਗਾਲੀ ਅਕਬਰ ਬਿਰਾ ਦੇ ਦੇ ਪਇਓ ਸ਼ਿਮਰ ਮੇਰੇ ਸ਼ਾਬਾਸ਼ ਸ਼ਾਬਾਸ਼ ਰੋਵਣ ਰਾਜੀ ਮੁਰੀਦ ਬਿਰਾ ਮੌਜਾ ਨਹੀਂ ਹਾਂ ਮੁਖਤਾਰ ਸ਼ਾਹ ਮਿੰਟਾਂ ਦੀ ਜ਼ਾਕਰੀ ਕੀਤੀ ਹੈ ਦਿਨਾਵਾਂ ਕੋ ਦੁਆ ਪਿਆ ਕਰੇਨ ਵੱਡੇ ਆਗਾ ਸਾਹਿਬ ਦਾ ਜੁਮਲਾ ਹੈ ਬੱਖਰ ਵਾਲੇ ਦਾ ਹੈ ਤੂੰ ਹੀ ਪੜਾ ਕਰ ਉਹ ਫਰਮਾਉਂਦੇ ਹਨ ਜਿਸ ਤਰ੍ਹਾਂ ਬਹਾਦਰ ਜਵਾਨ ਹੋਵੇ ਦੁੱਖ ਵੇਣ ਵੰਜੇ ਵਲ ਮਾਗਾ ਦਾ ਦੀ ਜਿਹੜੇ ਸੱਤਵੀਂ ਜ਼ਰਬ ਚੱਲੀਏ ਹੁਸੈਨ ਮਦੀਨੇ ਦੇ ਮੂੰਹ ਗੀਤ ਕਲ ਮਾਰ ਗਿਆ ਦੇ ਅੰਮਾ ਜ਼ਹਰਾ ਮੌਲਾ ਰੰਗ ਲਾਵੀ ਮੈਂ ਤੇਰਾ ਨੌਕਰ ਜੁਆ ਮੇਰਾ ਵਤਨੀ ਸਰਦਾਰ ਮੌਲਾ ਰੰਗ ਲਾਵੀ ਅੰਮਾ ਜ਼ਹਰਾ ਜੀ
ਵਰਵਲ ਦਾ ਟਾਈਮ ਨਹੀਂ, ਦੁਆ ਮੰਗੀ ਕਰਨਾ ਉਹ ਪੁੱਤਰ ਉਹਨੇ ਇੱਕ ਧੀ ਜ਼ਰੂਰ ਹੋ ਗਈ, ਪੁੱਤਰ ਜਦਾ ਤੇ ਵਾਰਸ ਧੀ ਮਈਆ ਦੀ ਵਾਰਸ, ਜਿਹੜਾ ਪਿਓ ਤੇ ਮਾਤਾ ਵੇ ਮਾਂ ਸਮਵੇਂ ਦੀ ਫੇਰੀ ਸਮਵੇਂ ਧੀ ਕੁਨੀ ਸੁਣੀ ਸਾਰੀ ਰਾਤ ਪਿਓ ਤੇ ਮਈਆ ਜਦ ਬਾਬਾ ਪਕੜੀ ਬੈਠੀ ਰਹਿੰਦੀ, ਹਜੇ ਬਾਬਾ ਤੇਰੇ ਭਾ ਤੇਰੇ ਪੁੱਤਰਾਂ ਦੀ ਮਰਜ਼ੀ, ਮੈਂ ਕੋਈ ਜਾਣੇ ਜਾਂ ਨਾ ਜਾਣੇ ਝੋਲੀ ਫੈਲਾਈ ਵਧੀ ਹੈ, ਅਜੇ ਤੇ ਕੋ ਹੁਣ ਤਾਂ ਮਿਲ ਜਾਗੀਰ ਵੈਸੀ ਕੁਛ ਬਚੜਾ ਬਾਨ। ਮੈਂ ਆਪਣੇ ਉਸਤਾਦ ਦਾ ਇੱਥੇ ਯਾਦ ਵਿੱਚ ਬੰਦ ਪੜਨਾ ਹੈ, ਯਕੀਨ ਇਹਨੂੰ ਦਾ ਰੂਹ ਮੌਜੂਦ ਉਸ ਜਿਹੜਾ ਉਹ ਪੜਦਾ ਹੁੰਦਾ ਸ਼ਿਮਰ ਦੇ ਬੱਚੜੇ ਮਰਨ, ਹਿੱਕਤ ਚ ਬੇਵਤਨ ਦਾ ਸਰ, ਬਾਇਆ ਤਿਜ ਖੰਜਰ, ਉੱਥੋਂ ਲੰਘਿਆ ਜਿੱਥਾ ਫੇੜੀ ਬੀਬੀਆ ਦੇ ਹੀ ਨਚਾ ਮੇਰੀ ਅਮੜੀ ਅੱਖ ਜੀ ਜੀ ਜਵਾਨੀ ਰਜਵਾਣੇ ਹਮਾਲਾ ਰਾਗਲਾ ਵੀ ਪਹਿਲੀ ਗੁਜਰ ਸਕਰਾਵਾਂ ਵਾਲਾ ਸ਼ਿਮਰ ਦੇ ਬੱਚੜੇ ਮਰਨ, ਉੱਥਾਂ ਹੈ ਜਿੱਥਾ ਅੱਬਾਸ ਸੁੱਤਾ ਹੋਏ ਆਦਾ ਅੱਖੀ ਕੋਲ ਸਰਦਾਰ ਦਾ ਸਾਰੀ ਇਵੇਂ ਸਾਰੀ ਰੱਖੇ ਸੀ ਜੇ ਕਿ ਆਦਾ ਲੁੱਟੋ ਇਹਨਾਂ ਦਾ ਕੋਈ ਨਹੀਂ ਰਹੀ, ਇਹਨੂੰ ਫੌਜ ਦੌੜੀਏ ਮਲੰਗਾ ਸਾਮੀਨ ਮੋਹਤਰਮ ਮਜ਼ਾਦਾਰਾਂ ਨੇ ਮਜ਼ਲੂਮ ਕਰਬਲਾ ਬੇਹਕਿਚਾਰ